You are watching Channel Y. Channel Y, a South Asian Canadian channel. इको एक पार्टी है हिंदुस्तान विच जिने एमरजेंसी जो कांग्रेस ने लाई थी, जिसने सारा हिंदुस्तान एक जेल खाना बनाता थी, लंबा समा जिहड़ा जेल अकाली दल दे वर्करां ने पंजाब दे हित नूं बचाउण लई कीता, ओह भी श्रोमणी अकाली दल ने। बड़ा अफसोस है, दुख हुंदा है कि अजकल पॉलिटिक्स यही हो गई है कि वह एक्सप्लॉइट करते रहते लोगों। मैनूं दुख हुंदा कि वह लोग क्रिटिसाइज करते हैं जिन्होंने अपनी जिंदगी वास्ते, देश वास्ते या सूबे वास्ते कुछ लिया सी, बल्कि उस पार्टी दीआं वजारत संभालियां हन जिन्हें सिखी का कांड किया और हरिमंदर साहब ते हमला किया, 84 के कतलाम किए और हर तरह हर पक्ष तो पंजाब का बहुत वड्डा नुकसान किया। जदों इंदिरा गांधी SYL का नींह पत्थर रखन आई सी, उदों सरदार अमरिंदर सिंह जिहड़ा उस समय उत्थे मुबारकबाद दिते सी उन्होंने। Watching Channel Y. Channel Y. पंजाब दे साबका मुख्यमंत्री प्रकाश सिंह बादल ने श्रोमणी अकाली दल दा गुणगान करदियां कैप्टन अमरिंदर सिंह उत्ते शब्दी वार किते ने अते उन्हां पंजाब कांग्रेस दी कारगुजारी उत्ते भी कई सवाल चुके। साबका मुख्यमंत्री ने इल्जाम लाए कि कैप्टन अमरिंदर अपनी सरकार दीआं मुकम्मल नाकामियां लई आर्डिनेंस दे मुद्दे ते पंजाब दे लोकां नूं गुमराह कर रहे ने। प्रकाश सिंह बादल ने कहा कि किसानों के हितों लई श्रोमणी अकाली दल ने हमेशा अगाह वादू अते लंबी सोच रख के ही फैसले ले ने। अपने वीडियो विच प्रकाश सिंह बादल ने होर की कुछ किया, आओ तुहानू सुणाउने आ। इको एक पार्टी है हिंदुस्तान विच जिन्हें एमरजेंसी जो कांग्रेस ने लाई थी, जिसने सारा हिंदुस्तान एक जेल खाना बनाता सी, सारियां पार्टियां दे लीडर फड़ लए सन, गिरफ्तार कर लए सन, असी मोर्चा ला के गिरफ्तारियां दित्तियां और जदों तक एमरजेंसी नहीं हटी असी गिरफ्तारियां दिंदे रहे। इसे तरह पंजाब दे हितां दी वास्ते बहुत लड़ाइयां होईयां हन, भावें ओह लड़ाई चंडीगढ़ दे या पाणियां दे या होर मुद्दिआं ते होई होई, लंबा समा जिहड़ा जेल अकाली दल दे वर्करां ने पंजाब दे हित नूं बचाउण लई कीता, ओह भी श्रोमणी अकाली दल ही। और मैं फखर नाल कह सकदा क्योंकि किसानी जिहड़ी है ओह देश दी रीढ़ दी हड्डी है और ਇਹ ਕਿਸਾਨਾਂ ਨੂੰ ਇਹ ਫਖਰ ਹੈ ਕਿ ਆਜ਼ਾਦੀ ਤੋਂ ਬਾਅਦ ਜਿਹੜੇ ਮੁਲਕ ਵਿੱਚ ਅਨਾਜ ਦੀ ਕਮੀ ਸੀ, ਭੁੱਖਮਰੀ ਦਾ ਵੀ ਡਰ ਰਹਿੰਦਾ ਸੀ, ਉਹਨੂੰ ਸਰਪਲਸ ਬਣਾਇਆ। ਕਿਸਾਨੀ ਦੇ ਹਿੱਤਾਂ ਨੂੰ ਅਸੀਂ ਹਮੇਸ਼ਾ, ਕਿਉਂਕਿ ਕਿਸਾਨੀ ਦਾ ਰੋਲ ਦੇਸ਼ ਵਾਸਤੇ ਬਹੁਤ ਵੱਡਾ ਹੈ, ਉਹਦੇ ਵਾਸਤੇ ਵੀ ਕੀਤਾ। और हुकूमत जो होंगी है वह यह नहीं कि फौरन जिहड़ियां गल्लां सामने है वह सोच के फैसले लवे, पर लंबे समय की सोच चाहिए है कि लंबे समय नूं आपां नूं की चाहिए। मैं फखर नाल कह सकदा कि जिहड़े असीं फोकल पॉइंट बनाए सन, हर तीन चार पिंडां बाद एक मंडी सी, जे वह मंडिया ना बन दिया जिमें कि अज दूजे सूबे च है नहीं, हरियाणा पंजाब च ही है, तो पंजाब का अनाज चक्के नहीं जाना सी इन्हां मंडिया और वह फोकल पॉइंट जिहड़े सन। हुण उत्थे परचेज सेंटर बने न, उत्थे होर भी एक्टिविटी सी वह भी असी इत्थे बनाईआं। और सब तो वड्डी गल जिहड़ी कीती जिहड़ी साडे वास्ते कि किसान दे जिहड़े खेती दे खर्चे सन सब तो वध बिजली दे हुंदे सन, ट्यूबवैल
ਜਿਹੜੇ ਲੱਗੇ ਸਨ ਇਹਨਾਂ ਦਾ ਜੋ ਖਰਚਾ ਸੀ ਕੋਈ 6,000 ਕਰੋੜ ਰੁਪਇਆ ਬਿਜਲੀ ਬੋਰਡ ਤੋਂ ਉਦੋਂ ਵੀ ਜ਼ਿਆਦਾ ਹੋ ਗਿਆ ਹੋਣਾ ਇਹ ਕਿਸਾਨਾਂ ਨੂੰ ਦੇਣਾ ਪੈਂਦਾ ਸੀ ਪਹਿਲੀ ਸਰਕਾਰ ਹੈ ਹਿੰਦੁਸਤਾਨ ਵਿੱਚ ਜਿਹਨੇ ਉਹ ਬਿਜਲੀ ਦੇ ਬਿੱਲ ਜਿਹੜੇ ਮਾਫ ਕੀਤੇ ਇਕੱਲੇ ਬਿਜਲੀ ਦੇ ਨਹੀਂ ਨਹਿਰੀ ਪਾਣੀ ਵੀ ਮੁਫ਼ਤ ਦਿੱਤਾ ਇੱਥੋਂ ਤੱਕ ਕਿ ਮਾਮਲਾ ਜਿਹੜਾ ਹੈ ਲਿਆ ਜਾਂਦਾ ਸੀ ਉਹ ਵੀ ਖਤਮ ਕੀਤਾ ਮੇਰਾ ਕਹਿਣ ਤੋਂ ਮਤਲਬ ਜਿਹੜਾ ਕੁਛ ਸਰਕਾਰ ਕਿਸਾਨਾਂ ਤੋਂ ਲੈਂਦੀ ਸੀ ਉਹ ਸਾਰਾ ਕੁਛ ਬੰਦ ਕਰਤਾ ਹੋਰ ਵੀ ਦੁਕਾਨਦਾਰਾਂ ਵਾਸਤੇ ਇੰਡਸਟਰੀ ਵਾਸਤੇ ਇੰਡਸਟਰੀ ਦੇਖੋ ਸਭ ਤੋਂ ਵੱਡੀ ਇੰਡਸਟਰੀ ਇੱਥੇ ਰਿਫਾਇਨਰੀ ਲਿਆਂਦੀ ਮੈਨੂੰ ਬੜਾ ਦੁੱਖ ਹੈ ਕਿ ਸਾਡੇ ਮੌਜੂਦਾ ਜੋ ਚੀਫ ਮਿਨਿਸਟਰ ਹਨ ਉਹ ਕਹਿੰਦੇ ਸਨ ਕਿ ਇਹ ਇੱਕ ਚਿੱਟਾ ਹਾਥੀ ਹੈ ਅੱਜ ਉਹ 20,000 ਕਰੋੜ ਦੀ ਇਨਵੈਸਟਮੈਂਟ ਉਹਦੇ ਵਿੱਚ ਹੋਈ ਹੈ ਔਰ ਜਿਹੜੀ ਸਭ ਤੋਂ ਵੱਡੀ ਲੋੜ ਸੀ ਪੰਜਾਬ ਦੀ ਬਿਜਲੀ ਦੀ ਸੀ ਜਿਹੜੀ ਹਰ ਸ਼ਹਿਰੀ ਨੂੰ ਉਸਦੀ ਲੋੜ ਹੈ ਬਿਜਲੀ ਅਸੀਂ ਇੰਨੀ ਸਰਪਲਸ ਕਰਤੀ ਕਿ ਜਿਹੜੇ ਪੰਜਾਬ ਵਿੱਚ ਕੋਈ ਬਿਜਲੀ ਬੰਦ ਹੋ ਜਾਂਦੀ ਸੀ ਕੱਟ ਲੱਗ ਜਾਂਦੇ ਸਨ ਉਹ ਖਤਮ ਕਰ ਦਿੱਤੇ ਇੱਥੋਂ ਤੱਕ ਹੋਰ ਵੀ ਬੜੀਆਂ ਡਿਊਟੀਆਂ ਹੁੰਦੀਆਂ ਸਰਕਾਰ ਦੀਆਂ ਅਸੀਂ ਕੋਈ ਪੱਖ ਮੈਂ ਕਹਿੰਦਾ ਕਿ ਕੋਈ ਚੈਲੰਜ ਕਰਕੇ ਪੱਖ ਦੱਸੇ ਵੀ ਆਹ ਨਹੀਂ ਹੋਇਆ ਸਾਡੇ ਇੱਥੋਂ ਤੱਕ ਕਿ ਧਾਰਮਿਕ ਪੱਖ ਵੀ ਇੱਕ ਬਹੁਤ ਵੱਡਾ ਪੱਖ ਹੈ ਭਾਵੇਂ ਕੋਈ ਧਰਮ ਹੋਵੇ ਇਹ ਵੀ ਯਾਦਗਾਰਾਂ ਜਿੰਨੀਆਂ ਸਨ ਧਾਰਮਿਕ ਜਾਂ ਪੰਜਾਬ ਦੀ ਬਹਾਦਰੀ ਨਾਲ ਥੱਲਕ ਰੱਖਣੀਆਂ ਵਾਲੀਆਂ ਸਨ ਜਿਵੇਂ ਪੰਜਾਬ ਨੇ ਆਜ਼ਾਦੀ ਵਿੱਚ ਸਭ ਤੋਂ ਵੱਡਾ ਹਿੱਸਾ ਪਾਇਆ ਔਰ ਉਹ ਜੰਗੇ ਆਜ਼ਾਦੀ ਦੀ ਯਾਦਗਾਰ ਬਣਾਈ ਸਾਡੇ ਪੰਜਾਬੀ ਫੌਜੀਆਂ ਨੇ ਬਹੁਤ ਯੋਗਦਾਨ ਪਾਇਆ ਉਹ ਵਾਰ ਮੈਮੋਰੀਅਲ ਬਣਾਇਆ ਧਾਰਮਿਕ ਤੌਰ ਤੇ ਬੰਦਾ ਸਿੰਘ ਬਹਾਦਰ ਦੀ ਕੁਰਬਾਨੀ ਦੇਸ਼ ਵਾਸਤੇ ਬਹੁਤ ਵੱਡੀ ਹੈ ਉਹ ਵੀ ਯਾਦਗਾਰਾਂ ਕਿੰਨੀਆਂ ਕੁ ਦਾ ਮੈਂ ਨਾ ਲਵਾਂ ਕੋਈ ਇੱਕ ਵੀ ਨਹੀਂ ਰਹਿ ਗਈ ਜਿਹਦੀ ਯਾਦਗਾਰ ਨਾ ਬਣਾਈ ਹੋਵੇ ਇੱਥੋਂ ਤੱਕ ਕਿ ਸ਼ਰਧਾ ਸਾਡਾ ਦੇਸ਼ ਜਿਹੜਾ ਹੈ ਇਹ ਧਾਰਮਿਕ ਰੁਚੀਆਂ ਰੱਖਣ ਵਾਲਾ ਦੇਸ਼ ਹੈ ਔਰ ਇਹ ਧਾਰਮਿਕ ਤੌਰ ਤੇ ਕੋਈ ਧਰਮ ਹੈ ਜਿਸ ਨੂੰ ਉਹ ਮੰਨਦਾ ਉੱਥੇ ਜਾਣ ਵਾਸਤੇ ਮੁਫ਼ਤ ਟ੍ਰੇਨਾਂ ਬੱਸਾਂ ਜਾਂ ਜੋ ਵੀ ਸਹੂਲਤਾਂ ਦੇਣੀਆਂ ਸਮਝੇ ਦੀ ਆਹ MSP ਜੋ ਬਣੀ ਹੈ ਇਹ ਵੀ ਆਪਣੇ ਜ਼ੋਰ ਨਾਲ ਬਣੀ ਹੈ ਮੈਨੂੰ ਬੜਾ ਅਫਸੋਸ ਹੈ ਦੁੱਖ ਹੁੰਦਾ ਹੈ ਕਿ ਅੱਜ ਕੱਲ੍ਹ ਪੋਲੀਟਿਕਸ ਇਹ ਜਿਹੀ ਹੋ ਗਈ ਹੈ ਕਿ ਉਹ ਐਕਸਪਲਾਇਟ ਕਰਦੇ ਰਹਿੰਦੇ ਲੋਕਾਂ ਨੂੰ ਹੁਣ ਅਮਰਿੰਦਰ ਸਿੰਘ ਅੱਜ ਉਹ ਆਰਡੀਨੈਂਸ ਹੈ ਦਿੱਲੀ ਹੋਇਆ ਹੈ ਇੱਕ ਮੈਂ ਇੱਕ ਸਪਸ਼ਟ ਗੱਲ ਕਰਨੀ ਚਾਹੁੰਦਾ ਹੁਣ ਉਹ ਬਿਆਨ ਵੀ ਦੇਤਾ ਐਗਰੀਕਲਚਰ ਮਿਨਿਸਟਰ ਨੇ ਕਿ ਕਦੇ ਹੋ ਹੀ ਨਹੀਂ ਸਕਦਾ ਕਿ MSP ਜਿਹੜੀ ਕੋਈ ਖਤਮ ਹੋ ਜਾਵੇ ਉਹਦਾ ਉਦੋਂ ਲੈਟਰ ਵੀ ਸ਼੍ਰੋਮਣੀ ਅਕਾਲੀ ਦਲ ਨੇ ਲੈ ਲਿਆ ਤੇ ਕਦੇ ਮੋਦੀ ਸਾਹਿਬ ਨਾਲ ਹੋਰ ਸਾਰਿਆਂ ਨਾਲ ਉਹ ਵੀ ਬੜੇ ਇਸ ਚੀਜ਼ ਤੇ ਹਨ ਕਿ ਕਿਸਾਨੀ ਨੂੰ ਜ਼ਿੰਦਾ ਰੱਖਣ ਵਾਸਤੇ ਕਿਸਾਨੀ ਨੂੰ ਮਜ਼ਬੂਤ ਕਰਨ ਵਾਸਤੇ ਇਹ MSP ਜਿਹੜੀ ਹੈ ਇਹ ਕਾਇਮ ਰੱਖਣੀ ਚਾਹੀਦੀ ਹੈ ਔਰ ਇਹਦੀ ਸਾਰੀ ਫਸਲ MSP ਦੇ ਰੇਟ ਤੇ ਖਰੀਦੀ ਜਾਣੀ ਚਾਹੀਦੀ ਹੈ ਆਹ ਮੰਡੀਆਂ ਦੀ ਜੋ ਡਿਵੈਲਪਮੈਂਟ ਉਹਦੀ ਬਾਹਰਲੇ ਸੂਬਿਆਂ 'ਚ ਮੈਂ ਦੇਖਿਆ MSP ਨਾਲੋਂ  200-300-400 ਰੁਪਇਆ ਘੱਟ ਤੇ ਫਸਲ ਵਿਕਦੀ ਹੈ ਆਪਣੇ ਇੱਕ ਪੈਸਾ ਵੀ ਘੱਟ ਨਹੀਂ ਫਸਲ ਵਿਕ ਜਾਂਦੀ ਹੈ ਮੈਨੂੰ ਦੁੱਖ ਹੁੰਦਾ ਕਿ ਉਹ ਲੋਕ ਕ੍ਰਿਟੀਸਾਈਜ਼ ਕਰਦੇ ਆ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਵਾਸਤੇ ਦੇਸ਼ ਵਾਸਤੇ ਜਾਂ ਸੂਬੇ ਵਾਸਤੇ ਕੋਈ ਨਹੀਂ ਲਿਆ ਬਲਕਿ ਉਸ ਪਾਰਟੀ ਦੀਆਂ ਵਜ਼ਾਰਤਾਂ ਸੰਭਾਲੀਆਂ ਹਨ ਜਿਹਨੇ ਸਿੱਖੀ ਦਾ ਕਾਣ ਕੀਤਾ ਔਰ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ 84 ਦੇ ਕਤਲਾਮ ਕੀਤੇ ਔਰ ਹਰ ਤਰ੍ਹਾਂ ਹਰ ਪੱਖ ਤੋਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕੀਤਾ ਹੁਣ SYL ਦੀ ਗੱਲ ਹੈ ਪਾਣੀ ਪਾਰਟੀ ਸਾਡੀ ਜਾਨ ਹੈ ਤੇ ਜਦੋਂ ਇੰਦਰਾ ਗਾਂਧੀ SYL ਦਾ ਨੀਂਹ ਪੱਥਰ ਰੱਖਣ ਆਈ ਸੀ ਉਦੋਂ ਸਰਦਾਰ ਅਮਰਿੰਦਰ ਸਿੰਘ
ਜਿਹੜਾ ਉਹ ਉਹਦੇ ਉਸ ਸਮੇਂ ਉੱਥੇ ਮੁਬਾਰਕਬਾਦ ਦਿੱਤੀ ਸੀ ਉਹਨਾਂ ਨੇ ਕਿ ਬਹੁਤ ਚੰਗਾ ਕੰਮ ਕਰ ਰਹੇ ਕਿ ਪੰਜਾਬ ਦੇ ਹਿੱਤਾਂ ਨਾਲ ਖਿਲਵਾੜ ਕਰਨ ਵਾਲੀ ਪਾਰਟੀ ਹਰਿਮੰਦਰ ਸਾਹਿਬ ਤੇ ਹਮਲਾ ਕਰਨ ਵਾਲੀ ਪਾਰਟੀ ਜਿਹਨੇ ਆਪਣੇ ਇਤਿਹਾਸ ਵਿੱਚ ਪੰਜਾਬ ਵਾਸਤੇ ਜਾਂ ਦੇਸ਼ ਵਾਸਤੇ ਕੋਈ ਵੀ ਕਦਮ ਨਹੀਂ ਚੁੱਕਿਆ ਜਿਸ ਨੂੰ ਕਿ ਦੇਸ਼ ਨੂੰ ਅੱਗੇ ਲਿਜਾ ਸਕੀਏ ਜਾਂ ਪੰਜਾਬ ਨਾਲ ਲਿਜਾ ਸਕੀਏ। ਇਸ ਕਰਕੇ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਯਕੀਨ ਦਵਾਉਣਾ, ਉਹਨਾਂ ਨੂੰ ਬੇਨਤੀ ਕਰਨਾ ਕਿ ਇਹ ਗੁਮਰਾਹਕੁਨ ਪ੍ਰਾਪੇਗੰਡਾ ਜਿਹੜਾ ਹੈ ਇਹ ਦੂਜੀਆਂ ਪਾਰਟੀਆਂ ਕਰਦੀਆਂ ਹੈ, ਇਹ ਇਹ ਇੱਕ ਪ੍ਰਾਪੇਗੰਡਾ ਹੈ, ਇਹਦੇ ਚ ਕੋਈ ਸਦਾਕਤ ਨਹੀਂ। ਔਰ ਜੇ ਕਦੇ ਹਿੱਤਾਂ ਵਾਸਤੇ ਲੜਾਈ ਲੜਨੀ ਹੈ ਜਾਂ ਲੜੀ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਹੀ ਲੜੂਗਾ ਤੇ ਇਹੀ ਲੜਦਾ ਰਿਹਾ। ਇਸ ਕਰਕੇ ਮੇਰੀ ਬੇਨਤੀ ਹੈ ਕਿ ਪੰਜਾਬ ਦੇ ਹਿੱਤਾਂ ਲਈ, ਦੇਸ਼ ਦੇ ਹਿੱਤਾਂ ਲਈ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿਓ ਤਾਂ ਕਿ ਆਪਾਂ ਆਪਣੇ ਸੂਬੇ ਨੂੰ ਦੁਨੀਆਂ ਦਾ ਇੱਕ ਬਿਹਤਰੀਨ ਸੂਬਾ ਬਣਾ ਸਕੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਕਾਫੀ ਲੰਬੀ ਚੁੱਪੀ ਤੋੜਨ ਤੋਂ ਬਾਅਦ ਪ੍ਰਕਾਸ਼ ਸਿੰਘ ਬਾਦਲ ਅੱਜ ਲੋਕਾਂ ਦੇ ਰੂਬਰੂ ਹੋਏ ਨੇ ਅਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਐਮਰਜੈਂਸੀ ਤੋਂ ਲੈ ਕੇ ਹੁਣ ਤੱਕ ਕੀਤੇ ਗਏ ਕਾਰਜਾਂ ਨੂੰ ਇੱਕ ਵੀਡੀਓ ਸੰਦੇਸ਼ ਰਾਹੀਂ ਲੋਕਾਂ ਦੇ ਸਾਹਮਣੇ ਲੈ ਕੇ ਆਏ ਨੇ, ਜਿਸ ਤੋਂ ਸਾਫ਼ ਹੈ ਕਿ ਸ਼੍ਰੋਮਣੀ ਅਕਾਲੀ ਦਲ 2022 ਦੀਆਂ ਚੋਣਾਂ ਨੂੰ ਲੈ ਕੇ ਹੁਣ ਤਿਆਰੀ ਕਰ ਚੁੱਕਿਆ। ਬਿਊਰੋ ਰਿਪੋਰਟ, ਚੈਨਲ ਵਾਈ। ਯੂ ਆਰ ਵਾਚਿੰਗ ਚੈਨਲ ਵਾਈ, ਚੈਨਲ ਵਾਈ, ਅ ਸਾਊਥ ਏਸ਼ੀਅਨ ਕੈਨੇਡੀਅਨ ਚੈਨਲ।